बोल सकते हो? आपके रिलीजन पर ही बोल रहा मैं, आप मेरे रिलीजन पर ही बोल सकते हैं? क्यों बोला खालिस्तानी? उन्होंने बोला अभी वीडियो में नहीं, आपके रिलीजन पे कुछ बोला किसी ने? मेरे रिलीजन पे क्यों बोला? Nobody is making any comments on religion, only you are making. मैंने पगड़ी पहना है तो आप मुझे खालिस्तानी बोलेंगे, क्योंकि मैंने पगड़ी पहना है। ये आप लोग की हिम्मत है? अगर कोई पुलिस वाला पगड़ी पहना है तो वो खालिस्तानी है? ये आप लोग की औकात? ये आप लोग बोल रहे हैं? ये आपका लेवल है? ये आप लोग का लेवल है? एक पुलिस ऑफिसर जिसने पगड़ी पहना है उसको आप खालिस्तानी बोल रहे हैं क्योंकि वो अपना ड्यूटी कर रहा है? They are making comments. They are saying me Khalistani. क्यों? मैंने टर्बन पहना इसलिए? I will take action on this. Yes, क्योंकि मैंने टर्बन पहना है तो आप लोग ये बोल रहे हैं? अगर मैंने टर्बन ना पहना तो आप मुझे बोलते खालिस्तानी? मैंने पुलिस बोला पुलिस। पूरे मामले ते ममता बैनर्जी ने भाजपा से निशाना साधे है। ट्वीट करके लिखे है कि आज भाजपा की वंडवादी राजनीति ने संवैधानिक सीमावां नूं बेशर्मी दे नाल पार कर दिता है। भाजपा के अनुसार पग बनन वाला हर बंदा खालिस्तानी है। मैं साडे देश लई कुर्बानियां अते अटूट दृढ़ता लई सत्कारे जांदे सिख भैण भरावां दी साख नूं ਧੱਬਾ ਲਾਉਣ ਦੀ ਇਹ ਕੋਸ਼ਿਸ਼ ਦੀ ਸਖਤ ਨਿੰਦਾ ਕਰਦੀ ਹਾਂ। ਬੰਗਾਲ ਦੀ ਸਮਾਜਿਕ ਸਦਭਾਵਨਾ ਦੀ ਰੱਖਿਆ ਲਈ ਅਸੀਂ ਦ੍ਰਿੜ ਹਾਂ ਅਤੇ ਇਸ ਨੂੰ ਭੰਗ ਕਰਨ ਦੀਆਂ ਕੋਸ਼ਿਸ਼ਾਂ ਨੂੰ ਰੋਕਣ ਲਈ ਸਖਤ ਕਾਨੂੰਨੀ ਕਦਮ ਚੁੱਕਾਂਗੇ। ਸੋ ਪੱਛਮੀ ਬੰਗਾਲ ਨਾਰਥ 24 ਪ੍ਰਗਨਾ ਦੀ ਪੂਰੀ ਘਟਨਾ ਜਿੱਥੇ ਭਾਜਪਾ ਦੇ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਸਿੱਧੇ ਪ੍ਰਦਰਸ਼ਨ ਦੇ ਵਿੱਚ ਗੱਲਬਾਤ ਦੇ ਲਈ ਜਸਪ੍ਰੀਤ ਸਿੰਘ ਪਹੁੰਚੇ ਸਨ, IPS ਅਧਿਕਾਰੀ ਨੇ, ਪਰ ਭਾਜਪਾ ਦੇ ਵੱਲੋਂ ਉਹਨਾਂ ਨੂੰ ਖਾਲਿਸਤਾਨੀ ਕਿਹਾ ਜਾਂਦਾ ਹੈ, ਜਿਸ ਤੋਂ ਬਾਅਦ ਜਸਪ੍ਰੀਤ ਸਿੰਘ ਭੜਕਦੇ ਨੇ ਤੇ ਕਹਿੰਦੇ ਨੇ ਕਿ ਮੈਂ ਇੱਕ ਪਗੜੀ ਬੰਨੀ ਹੈ, ਮੈਂ ਪੱਗ ਬੰਨੀ ਹੈ, ਇਸ ਕਰਕੇ ਤੁਸੀਂ ਮੈਨੂੰ ਖਾਲਿਸਤਾਨੀ ਕਹਿ ਰਹੇ ਹੋ। ਇਸ ਦੇ ਨਾਲ ਹੀ ਸਖਤ ਕਦਮ ਚੁੱਕੇ ਜਾਣ ਦੀ ਗੱਲ ਵੀ ਆਖੀ ਹੈ। ਤਾਂ ਉੱਥੇ ਇਸ ਪੂਰੀ ਘਟਨਾ ਦਾ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ ਹੈ। ਭਾਜਪਾ ਤੇ ਲਗਾਤਾਰ ਵਿਰੋਧੀ ਧਿਰਾਂ ਹਮਲਾਵਰ ਹੋ ਚੁੱਕੀਆਂ ਨੇ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਦੇ ਵੱਲੋਂ ਕਈ ਸਵਾਲ ਚੁੱਕੇ ਗਏ ਨੇ। ਪ੍ਰਤਾਪ ਬਾਜਵਾ ਦੇ ਵੱਲੋਂ ਇਸ ਪੂਰੀ ਘਟਨਾ ਦੀ ਜ਼ੋਰ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਗਈ ਹੈ। ਇਸ ਨੂੰ ਪੂਰੀ ਘਟਨਾ ਨੂੰ ਸ਼ਰਮਨਾਕ ਦੱਸਿਆ ਗਿਆ ਹੈ ਪ੍ਰਤਾਪ ਬਾਜਵਾ ਦੇ ਵੱਲੋਂ, ਤੇ ਕਿਹਾ ਕਿ ਕੀ ਇਹ ਹੈ ਭਾਜਪਾ ਦੀ ਸਿੱਖਾਂ ਪ੍ਰਤੀ ਸੋਚ। ਸੋ ਲਗਾਤਾਰ ਹੁਣ BJP ਨਿਸ਼ਾਨੇ ਤੇ ਹੈ। ਸੋ IPS ਅਧਿਕਾਰੀ ਜਸਪ੍ਰੀਤ ਸਿੰਘ ਦਾ ਪੂਰਾ ਵੀਡੀਓ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ। ਟਵੀਟ ਦੇਖੋ, ਪ੍ਰਤਾਪ ਬਾਜਵਾ ਨੇ ਟਵੀਟ ਕਰਕੇ ਲਿਖਿਆ ਕਿ ਇਹ ਸ਼ਬਦਾਂ ਤੋਂ ਪਰੇ ਸ਼ਰਮਨਾਕ ਹੈ। ਪੱਛਮੀ ਬੰਗਾਲ ਦੇ ਵਿੱਚ ਭਾਜਪਾ ਵਰਕਰ ਇੱਕ ਸਿੱਖ IPS ਅਧਿਕਾਰੀ ਨੂੰ ਖਾਲਿਸਤਾਨੀ ਕਹਿ ਰਹੇ ਨੇ ਕਿਉਂਕਿ ਉਹ ਆਪਣੀ ਡਿਊਟੀ ਕਰ ਰਿਹਾ ਹੈ। ਕਿ ਭਾਜਪਾ ਸਿੱਖਾਂ ਬਾਰੇ ਇਹੀ ਸੋਚਦੀ ਹੈ? ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰਨ ਵਾਲੇ ਅਤੇ ਸਿੱਖਾਂ ਨੂੰ ਖਾਲਿਸਤਾਨੀਆਂ ਵਜੋਂ ਪੇਸ਼ ਕਰਨ ਵਾਲਿਆਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਸੋ ਲਗਾਤਾਰ ਵਿਰੋਧੀ ਧਿਰ ਦੇ ਆਗੂ ਹਮਲਾਵਰ ਨੇ ਭਾਜਪਾ ਤੇ ਸਿੱਖ ਜਿਸ ਦੀ ਆਪਣੀ ਵੱਖਰੀ ਪਛਾਣ ਹੈ, ਜੋ ਕੌਮ ਲਈ ਹਮੇਸ਼ਾ ਤਤਪਰ ਰਹਿੰਦਾ ਹੈ ਕੁਰਬਾਨੀ ਦੇਣ ਲਈ, ਉਸਨੂੰ ਅਜਿਹਾ ਕਹਿਣਾ ਬੇਹੱਦ ਹੀ ਸ਼ਰਮਨਾਕ ਹੈ। ਤੋਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਪੂਰੀ ਘਟਨਾ ਦੀ ਜ਼ੋਰਦਾਰ ਨਿਖੇਧੀ ਕੀਤੀ ਗਈ ਹੈ। ਪਰਮਬੰਸ ਸਿੰਘ ਬੰਟੀ ਰੁਮਾਣਾ ਦੇ ਵੱਲੋਂ ਇਸ ਪੂਰੀ ਘਟਨਾ ਨੂੰ ਸ਼ਰਮਨਾਕ ਦੱਸਿਆ ਗਿਆ। ਕਿਹਾ ਗਿਆ ਕਿ ਤੁਸੀਂ ਇੰਨਾ ਪੱਗਾ ਬੰਨਣ ਵਾਲੇ ਸਿੱਖਾਂ ਕਾਰਨ ਹੀ ਅੱਜ ਆਜ਼ਾਦ ਖੜੇ ਹੋ, ਇਸ ਬਹਾਦਰ ਅਫਸਰ ਨੂੰ ਮੇਰਾ ਸਲਾਮ ਹੈ। ਸੋ ਪਰਮਬੰਸ ਸਿੰਘ ਬੰਟੀ ਰੁਮਾਣਾ ਦੇ ਵੱਲੋਂ ਭਾਜਪਾ ਤੇ ਨਿਸ਼ਾਨਾ ਸਾਧਿਆ ਗਿਆ। ਬੰਟੀ ਰੁਮਾਣਾ ਲਿਖਦੇ ਨੇ ਕਿ ਇਹਨਾਂ IPS ਅਫਸਰ ਨੂੰ ਮੇਰਾ ਸਲਾਮ ਹੈ, ਸਵਾਦ ਲਿਆ ਦਿੱਤਾ।
तो श्रोमणी अकाली दल ने घटना की सख्त शब्दों के निखेधी की है। ट्वीट लिखते ने परमबंत सिंह बंटी रोमाना, लिखते ने एक सिख आईपीएस अफसर नु पश्चिमी बंगाल दे विच भाजपा वर्करां दे वल्लो खालिस्तानी कहा जांदा है। मैं उन्हां नु दसना चाहुंदा हां कि ये साडे दस्तारधारी लोकां कारण ही है कि तुसीं आजाद देश दे विच रहिंदे हो। मैं भाजपा लीडरशिप नु बेनती करदा हां कि सिख कौम नु बदनाम करन वाले सारे जो स्रोत ने तत ने उन्हां ते कानूनी कारवाई कीती जाए। तो परमबंत सिंह बंटी रोमाणा, श्रोमणी अकाली दल होवे, कांग्रेस होवे, सारे भाजपा ते हमलावर ने। यस नहीं, क्योंकि मैं टर्बन पहना है तो आप लोग ये बोल रहे हैं। अगर मैंने टर्बन ना पहना तो आप मुझे बोलते खालिस्तानी। मैंने पुलिस बोला, पुलिस को बोलिए। आप मेरे रिलीजन पर नहीं बोल सकते। आपके रिलीजन पर ही बोल रहा मैं, आप मेरे रिलीजन पर ही बोल सकते हैं। क्यों बोला खालिस्तानी? उन्होंने बोला अभी वीडियो में नहीं, आपके रिलीजन पे कुछ बोला किसी ने? मेरे रिलीजन पे क्यों बोला? Nobody is making any comments on religion, only you are making. मैंने पगड़ी पहना तो आप मुझे खालिस्तानी बोलेंगे, क्योंकि मैंने पगड़ी पहना है। हैं? ये आप लोग की हिम्मत है? अगर कोई पुलिस वाला पगड़ी पहना है तो वो खालिस्तानी है? ये आप लोग की होगा? ये आप लोग बोल रहे हैं? ये आपका लेवल है? ये आप लोग का लेवल है? एक पुलिस ऑफिसर जिसने पगड़ी पहना है उसको आप खालिस्तानी बोल रहे हैं, क्योंकि वो अपना ड्यूटी कर रहा है? दे आर मेकिंग कॉमेंट्स, दे आर टेल सेइंग मी खालिस्तानी। क्यों? मैंने टर्बन पहना इसलिए? आई विल टेक एक्शन ऑन दिस। ਤੇ ਖਬਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਪਰਮਬੰਤ ਸਿੰਘ ਬੰਟੀ ਰੋਮਾਣਾ ਸਾਡੇ ਨਾਲ ਜੁੜੇ ਨੇ, ਗੱਲਬਾਤ ਕਰਾਂਗੇ। ਬੰਟੀ ਰੋਮਾਣਾ ਜੀ, ਬੇਹੱਦ ਹੀ ਸ਼ਰਮਨਾਕ ਘਟਨਾ ਸਾਹਮਣੇ ਆਈ ਹੈ। ਇੱਕ ਸਿੱਖ ਜੋ ਪੂਰੇ ਦੇਸ਼ ਨੂੰ ਸਰਵ ਕਰਦਾ ਹੈ, ਜਿਸ ਦੀ ਇੱਕ ਵੱਖਰੀ ਪਛਾਣ ਹੈ, ਜੋ ਆਪਣੇ ਕੰਮਾਂ ਕਾਰਨ ਜਾਣਿਆ ਜਾਂਦਾ ਹੈ, ਉਸ ਨੂੰ ਅਜਿਹਾ ਕਹਿ ਦੇਣਾ, ਉਸਦੀ ਪਗੜੀ ਬੰਨਣ ਦੇ ਕਾਰਨ ਖਾਲਿਸਤਾਨੀ ਕਰਾਰ ਕਰ ਦੇਣਾ, ਕਿਸ ਤਰ੍ਹਾਂ ਵੇਖਦੇ ਹੋ ਪੂਰੀ ਘਟਨਾ ਨੂੰ? ਦੇਖੋ, ਬੜੀ ਬਹੁਤ ਹੀ ਸ਼ਰਮਨਾਕ ਘਟਨਾ। ਅੱਜ ਇਸ ਘਟਨਾ ਨਾਲ ਸਾਰਾ ਦੇਸ਼ ਸ਼ਰਮਿੰਦਾ ਹੋਇਆ। ਜਿਸ ਸਿੱਖ ਨੇ ਇਸ ਮੁਲਕ ਨੂੰ ਆਜ਼ਾਦੀ ਦਿਵਾਉਣ ਵਾਸਤੇ ਸਭ ਤੋਂ ਵੱਡੀਆਂ ਕੁਰਬਾਨੀਆਂ ਕੀਤੀਆਂ, ਜਿਹੜੇ ਅੱਜ ਪੱਗ ਨੂੰ ਦੇਖ ਕੇ ਖਾਲਿਸਤਾਨੀ ਕਹਿ ਰਹੇ ਹੈ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਕਿ ਜੇ ਇਹ ਪੱਗ ਨਾ ਹੁੰਦੀ, ਅੱਜ ਤੁਸੀਂ ਆਜ਼ਾਦ ਭਾਰਤ ਦੇ ਵਿੱਚ ਸ਼ਾਇਦ ਸਾਂਸ ਨਾ ਲੈ ਰਹੇ ਹੁੰਦੇ। ਤੁਸੀਂ ਇੱਕ ਪੱਗ ਵਾਲੇ ਅਫਸਰ ਜਿਹਦੇ ਵਰਦੀ ਪਾਈ ਹੋਈ ਹੈ, ਤੁਸੀਂ ਉਹਨੂੰ ਖਾਲਿਸਤਾਨੀ ਕਹਿ ਰਹੇ ਹੋ? ਤੇ ਇਹ ਸੋਚੋ ਤੁਸੀਂ ਆਮ ਸਿੱਖਾਂ ਪ੍ਰਤੀ ਕੀ ਇਹਨਾਂ ਦੀ ਮਾਨਸਿਕਤਾ ਬਣੀ ਵੀ ਹੋਣੀ ਹੈ ਇਸ ਵੇਲੇ। ਅਤਿ ਨਿੰਦਣਯੋਗ, ਬੇਹੱਦ ਮੈਂ ਓਬਜੈਕਸ਼ਨ ਲੈਣਾ ਇਸ ਸਟੇਟਮੈਂਟ ਤੇ, ਕਿ ਮੈਂ ਕਿਉਂਕਿ ਉਹ ਬੀਜੇਪੀ ਦੇ ਕਾਰਿਆਕਰਤਾ ਸੀ ਉਹ ਸਾਰੇ, ਮੈਂ ਅਪੀਲ ਕਰਦਾ ਬੀਜੇਪੀ ਦੀ ਹਾਈਕਮਾਂਡ ਨੂੰ ਕਿ ਇਹ ਸਖ਼ਤ ਸ਼ਬਦਾਂ ਦੇ ਵਿੱਚ ਸਖ਼ਤ ਐਕਸ਼ਨ ਲੈਣ, ਇਹਦੇ ਤੇ ਇਹਨਾਂ ਬੰਦਿਆਂ ਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਉਣ, ਜਿਹਨਾਂ ਦੀ ਐਂਟੀ ਸਿੱਖ ਮਾਇੰਡ ਸੈਟ ਹੈ। ਜਿਹੜਾ ਜੇ ਤੁਸੀਂ ਪੱਗ ਨੂੰ ਦੇਖ ਕੇ ਖਾਲਿਸਤਾਨੀ ਕਹਿ ਰਹੇ ਹੋ, ਜਿੱਥੇ ਮੈਂ ਜ਼ਿਕਰ ਕੀਤਾ ਕਿ ਆਜ਼ਾਦੀ ਦੇ ਵਿੱਚ ਬੜਾ ਵੱਡਾ ਰੋਲ ਰਿਹਾ ਸਿੱਖਾਂ ਦਾ, ਉੱਥੇ ਆਜ਼ਾਦੀ ਤੋਂ ਬਾਅਦ ਵੀ ਜਦੋਂ ਭਾਰਤ ਦੀ ਅਖੰਡਤਾ ਤੇ ਆਜ਼ਾਦੀ ਤੇ ਹਮਲਾ ਹੋਇਆ, ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ, ਉਦੋਂ ਵੀ ਸਭ ਤੋਂ ਵੱਡੀਆਂ ਕੁਰਬਾਨੀਆਂ ਸਿੱਖਾਂ ਨੇ ਇਹਨਾਂ ਪੱਗਾਂ ਵਾਲਿਆਂ ਨੇ ਕੀਤੀ ਸੀ, ਨਹੀਂ ਤਾਂ ਅੱਜ ਤੁਸੀਂ ਹੋਰ ਪਤਾ ਨੀ ਕਿਸ ਤਰ੍ਹਾਂ ਦੇ ਮੁਲਕ ਦੇ ਵਿੱਚ ਰਹਿ ਰਹੇ ਹੁੰਦੇ। ਸੋ ਬੜੀ ਸ਼ਰਮ ਦੀ ਗੱਲ ਆ। ਮੈਂ ਉਸ ਆਫਿਸਰ ਨੂੰ ਜ਼ਰੂਰ ਸਲਿਊਟ ਕਰਦਾ ਹੂ ਹੈਲਡ ਹਿਸ ਗਰਾਊਂਡ
ਆਪਦੀ ਦਲੇਰੀ ਨਾਲ ਉੱਥੇ ਖੜਾ ਰਿਹਾ ਤੇ ਆਪਦੀ ਪੱਖ ਦੀ ਆਨ ਸ਼ਾਨ ਨੂੰ ਪ੍ਰੋਟੈਕਟ ਕਰਨ ਵਾਸਤੇ ਉਹਨੇ ਮੂੰਹ ਤੋੜਵਾਂ ਜਵਾਬ ਉਹਨਾਂ ਨੂੰ ਸਭ ਨੂੰ ਦਿੱਤਾ। ਬੰਟੀ ਰਮਾਣਾ ਜੀ, ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਇਸ ਪੂਰੀ ਘਟਨਾ ਤੋਂ ਬਾਅਦ? ਹੁਣ ਇੱਕ ਤਾਂ ਬੀਜੇਪੀ ਉਹਨਾਂ ਨੂੰ ਆਪਦੀ ਪਾਰਟੀ ਚੋਂ ਕੱਢੇ ਜੀ, ਦੂਸਰੀ ਚੀਜ਼ ਸਾਡੇ ਰਿਲੀਜੀਅਸ ਸੈਂਟੀਮੈਂਟ ਹਰਟ ਹੋਏ, ਐਜ਼ ਅ ਕਮਿਊਨਿਟੀ ਵੀ ਆਰ ਹਰਟ, ਸੋ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ। ਮਮਤਾ ਬੈਨਰਜੀ ਉੱਥੋਂ ਦੇ ਮੁੱਖ ਮੰਤਰੀ ਨੇ, ਉਹਨਾਂ ਨੇ ਟਵੀਟ ਵੀ ਕੀਤਾ, ਮੈਂ ਦੇਖਿਆ, ਬਟ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ, ਕਿਉਂਕਿ ਉਹਨਾਂ ਦੀ ਪੁਲਿਸ ਫੋਰਸ, ਵੈਸਟ ਬੰਗਾਲ ਪੁਲਿਸ ਫੋਰਸ ਦਾ ਆਈਪੀਐਸ ਆਫਿਸਰ ਆ, ਉਹ ਉੱਥੇ ਪਰਚਾ ਦਰਜ ਕਰਨ, ਇਹਨਾਂ ਨੂੰ ਸਖ਼ਤ ਸਜ਼ਾਵਾਂ ਦੇਣ। ਮੈਂ ਬੇਨਤੀ ਕਰਦਾ ਹੋਮ ਮਿਨਿਸਟਰ ਸਾਹਿਬ ਨੂੰ, ਕਿਉਂਕਿ ਆਈਪੀਐਸ ਕਾਡਰ ਗਵਰਨਮੈਂਟ ਆਫ ਇੰਡੀਆ ਦੇ ਥੱਲੇ ਆਉਂਦਾ, ਕਿ ਉਹ ਵੀ ਇਹਦੀ ਸਖ਼ਤੀ ਨਾਲ ਇਹਦਾ, ਹੀ ਸ਼ੁੱਡ ਟੇਕ ਅ ਵੈਰੀ ਸਟ੍ਰਿਕਟ ਸਟੈਂਡ ਔਨ ਦਿਸ ਐਂਡ ਪ੍ਰੋਟੈਕਟ ਹਿਜ਼ ਆਫਿਸਰ ਐਂਡ ਸਿੱਖ ਕਮਿਊਨਿਟੀ ਨੂੰ ਜਿਹੜਾ ਇਹਨਾਂ ਨੇ ਟਾਰਨਿਸ਼ ਕਰਨ ਦੀ ਗੱਲ ਜਿਹੜੀ ਕੋਸ਼ਿਸ਼ ਕੀਤੀ ਹੈ ਉਹਦੀ ਮੈਂ ਦੁਬਾਰਾ ਨਿੰਦਿਆ ਕਰਦਾ। ਹਾਂਜੀ, ਸ਼ੁਕਰੀਆ ਪਰਮਬੰਸ ਬੰਟੀ ਰੋਮਾਨਾ ਜੀ ਸਾਡੇ ਨਾਲ ਜੁੜਨ ਦੇ ਲਈ, ਆਪਣਾ ਪੱਖ ਰੱਖਣ ਦੇ ਲਈ। ਸੋ ਜ਼ੋਰਦਾਰ ਸ਼ਬਦਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਸ ਪੂਰੀ ਘਟਨਾ ਦੀ ਨਿਖੇਧੀ ਕੀਤੀ ਗਈ ਹੈ ਤੇ ਸਖ਼ਤ ਕਾਰਵਾਈ ਦੀ ਮੰਗ ਕੀਤੀ ਗਈ ਹੈ। I will take action on this. Yes, नहीं, क्योंकि मैंने टर्बन पहना है तो आप लोग ये बोल रहे हैं। अगर मैंने टर्बन ना पहना तो आप मुझे बोलते खालिस्तानी। मैंने पुलिस बोला, पुलिस को बोलिए, आप मेरे रिलीजन पर ही बोल सकते हो। आपके रिलीजन पर ही बोल रहा मैं, आप मेरे रिलीजन पर ही बोल सकते हो। क्यों बोला खालिस्तानी? उन्होंने बोला अभी मुझे नहीं, आपके रिलीजन पर कुछ बोला किसी ने? मेरे रिलीजन पर क्यों बोला? Nobody is making any comments on religion, only you are making. Maine pagdi pehna to aap. So Parambhan Singh Banti Rumana de vallo zordar nikhedi kiti gayi puri ghatna di likhde ne ik Sikh IPS afsar nu pachmi Bengal ch bhajpa workaran de vallo khalistani keha janda hai. ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ ਸਾਡੇ ਦਸਤਾਰਧਾਰੀ ਲੋਕਾਂ ਕਾਰਨ ਹੈ ਕਿ ਤੁਸੀਂ ਆਜ਼ਾਦ ਦੇਸ਼ ਦੇ ਵਿੱਚ ਰਹਿੰਦੇ ਹੋ। ਮੈਂ ਭਾਜਪਾ ਲੀਡਰਸ਼ਿਪ ਨੂੰ ਬੇਨਤੀ ਕਰਦਾ ਹਾਂ ਕਿ ਸਿੱਖ ਕੌਮ ਨੂੰ ਬਦਨਾਮ ਕਰਨ ਵਾਲੇ ਇਹਨਾਂ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਏ। ਮੈਂ ਬਹਾਦਰ ਅਫਸਰ ਨੂੰ ਸਲਾਮ ਕਰਦਾ ਹਾਂ, ਸਵਾਦ ਲਿਆਤਾ ਬਾਈ ਜੀ ਨੇ। ਤੇ ਇਸੇ ਖਬਰ ਤੇ ਸਾਡੇ ਨਾਲ SGPC ਮੈਂਬਰ ਗੁਰਚਰਨ ਗਰੇਵਾਲ ਜੀ ਜੁੜੇ ਨੇ, ਸਿੱਧਾ ਉਹਨਾਂ ਦਾ ਰੁਖ ਕਰਾਂਗੇ। ਗੁਰਚਰਨ ਗਰੇਵਾਲ ਜੀ, ਜ਼ਾਹਰ ਹੈ ਕਿ ਵੀਡੀਓ ਤੁਹਾਡੇ ਤੱਕ ਪਹੁੰਚ ਗਿਆ ਹੋਏਗਾ, ਦੇਖ ਲਿਆ ਹੋਏਗਾ, ਇਸ ਪੂਰੀ ਘਟਨਾ ਨੂੰ ਤੁਸੀਂ ਕਿਵੇਂ ਵੇਖਦੇ ਹੋ ਤੇ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ? ਰੁਚੀ ਜੀ, ਮੈਂ ਧੰਨਵਾਦ ਸਾਹਿਬ ਤੁਹਾਡਾ, ਮੈਂ ਗੱਲ ਕਰਨੀ ਚਾਹੁੰਦਾ ਕਿ ਕਿਰਪਾ ਕਰਕੇ ਨਾਮ ਦੇ ਨਾਲ, ਮੇਰੇ ਨਾਮ ਦੇ ਨਾਲ ਖਾਸ ਤੌਰ ਤੇ ਸਿੰਘ ਜ਼ਰੂਰ ਲਾਇਆ ਕਰੋ। ਜਿਹੜੀ ਇਹ ਘਟਨਾ ਹੈ, ਘਟਨਾ ਬਹੁਤ ਮਾੜੀ ਹੈ ਤੇ ਵੱਖ ਵੱਖ ਲੋਕਾਂ ਨੇ ਆਪਣਾ ਆਪਣਾ ਨਜ਼ਰੀਆ ਦਿੱਤਾ। ਕਿਸੇ ਨੇ ਕਿਹਾ ਪਾਰਟੀ ਦਾ ਪ੍ਰਧਾਨ ਜਿਹੜਾ ਵਾ ਉਹ ਇਹਨਾਂ ਦੇ ਕਾਰਵਾਈ ਕਰੇ, ਕੋਈ ਕਹਿੰਦਾ ਹੋਮ ਮਿਨਿਸਟਰ ਕਰੇ। ਮਸਲਾ ਇਹ ਇਹਨਾਂ ਦੇ ਕਾਰਵਾਈ ਕਰਨ ਦਾ ਨਹੀਂ ਹੈ, ਮਸਲਾ ਇਸ ਦੇਸ਼ ਦੇ ਅੰਦਰ ਪਸਰ ਚੁੱਕੀ, ਪਰੋਸੀ ਜਾ ਚੁੱਕੀ ਮਾਨਸਿਕਤਾ ਦਾ ਹੈ ਕਿ ਇਹ ਜਿਹੜੀ ਮਾਨਸਿਕਤਾ ਜਿਹੜੀ ਉੱਥੇ ਬੋਲੀ ਗਈ ਹੈ, ਮੈਂ ਨੀ ਇਹ ਕਹਿੰਦਾ ਕਿ ਇਕੱਲੀ ਬੰਗਾਲ ਵਿੱਚ ਬੋਲੀ ਗਈ ਹੈ, ਮਾਨਸਿਕਤਾ ਇਸ ਦੇਸ਼ ਦੇ ਅੰਦਰ ਆ। ਜਦੋਂ ਵੀ ਕਿਤੇ ਸਿੱਖ ਕੋਈ ਐਸੀ ਗੱਲ ਕਰਦਾ ਉਹਨੂੰ ਟ੍ਰੋਲ ਕੀਤਾ ਜਾਂਦਾ। ਹੁਣ ਅਰਦੀਪ ਜੋ ਕਹਿ ਛੱਡਦਾ ਤਾਂ ਉਹਨੂੰ ਖਾਲਿਸਤਾਨੀ ਕਿਹਾ ਜਾਂਦਾ। ਇਹ ਗੱਲ ਜਿਹੜੀ ਆ ਅਸੀਂ ਉਦੋਂ ਵੀ ਕਹੀ ਸੀ ਕਿ ਅੱਜ ਜੇ ਇੱਕ ਪੁਲਿਸ ਅਫਸਰ ਆਪਣੀ ਡਿਊਟੀ ਨਿਭਾਉਂਦਾ, ਮੈਂ ਨਹੀਂ ਇਹਨੂੰ ਕਿਸੇ ਇੱਕ ਪਾਰਟੀ ਨਾਲ ਬਣਨਾ ਚਾਹੁੰਦਾ। ਕਾਂਗਰਸ ਨੇ 84 ਦੇ ਵਿੱਚ ਸਰਦਾਰ ਕੀ ਬੇਟੀ ਗਦਾਰ ਕੀ ਬੇਟੀ ਕਹਿ ਕੇ ਸਿੱਖਾਂ ਨੂੰ ਮਾਰਿਆ ਸੀ, ਸਿੱਖਾਂ ਦੇ ਖਿਲਾਫ਼ ਇੱਕ ਨੈਰੇਟਿਵ ਸਿਰਜਿਆ ਗਿਆ ਸੀ, ਉਸਨੇ ਵੀ ਨੀ ਘੱਟ ਕੀਤੀ। ਅੱਜ ਮੈਂ ਇਹ ਕਹਾਂ ਕਿ ਅੱਜ ਜਿਹੜੀ ਇਹ
ਕਮਲ ਦੇ ਫੁੱਲ ਵਾਲੀ ਪਾਰਟੀ ਕਰ ਲਈ ਆ ਤੇ ਪਹਿਲਾਂ ਪਹਿਲਾਂ ਆਹ ਪੰਜੇ ਵਾਲੀ ਕਰਦੀ ਸੀ ਜਾਂ ਹੋਰ ਕਰਦੀ ਸੀ, ਇਹ ਸਾਰਾ ਸਾਰਾ ਇਹ ਸਹੇ ਦੀ ਨੀ, ਇਹ ਪਹੇ ਦੀ ਆ। ਇਹ ਦੇਸ਼ ਨੂੰ ਸਮਝਣਾ ਪਏਗਾ। ਸੱਤਾ ਦੇ ਬੈਠੇ ਲੋਕ ਜਿਹੜੇ ਆ ਸੱਤਾ ਦੇ ਨਸ਼ੇ ਵਿੱਚ ਭੁੱਲ ਚੁੱਕੇ ਨੇ ਇਸ ਦੇਸ਼ ਦੇ ਬੁਨਿਆਦ ਕਿਹਨਾਂ ਲੋਕਾਂ ਨੇ ਰੱਖੀ ਸੀ ਤੇ ਅੱਜ ਦੇਸ਼ ਦੀ ਆਜ਼ਾਦੀ ਕਿਹੜੇ ਲੋਕ ਸਾਬਤ ਰੱਖ ਰਹੇ ਨੇ। ਉਹ ਗੱਲ ਸਿਰਫ ਗੱਲ ਫਿਕਰਮੰਦੀ ਵਾਲੀ ਇਹ ਹੈ ਕਿ ਇਸ ਦੇਸ਼ ਦੇ ਅੰਦਰ ਸਿੱਖਾਂ ਦੇ ਪ੍ਰਤੀ ਇਹ ਨਜ਼ਰੀਆ ਕਿਉਂ ਕੀਤਾ ਜਾਂਦਾ, ਕਿਉਂ ਨੀ ਜਿਹੜੀਆਂ ਸਟੇਟਾਂ ਜਿਹੜੀਆਂ ਸਾਡੇ ਤੋਂ ਵੱਖ ਹੋ ਕੇ ਦੇ ਅਲੱਗ ਦੇਸ਼ ਹੋਣਾ ਚਾਹੁੰਦੀਆਂ, ਕਿਹਨਾਂ ਨਾਗਾਲੈਂਡ ਦੇ ਵਿੱਚ ਆ ਜਾਂ ਹੋਰ ਹੈ, ਇਹਦੀਆਂ ਸਟੇਟਾਂ ਜਿਹੜੀਆਂ ਲੜਾਈ ਲੜ ਰਹੀਆਂ ਨੇ, ਜਿਹੜੀਆਂ ਕਿ ਆ ਬੋਡੋਲੈਂਡ ਦੀਆਂ ਗੱਲਾਂ ਕਰਦੀਆਂ ਸੀ, ਉਹ ਗੋਰੋਹਾਲੈਂਡ ਦੀ ਗੱਲ ਕਰਦਾ ਸੀ, ਆ ਹੁਣ ਜਿਹੜਾ ਕਿਹਨਾਂ ਚੱਲ ਰਿਹਾ, ਅੱਜ ਵੀ ਲੜਾਈਆਂ ਚੱਲ ਰਹੀਆਂ ਨੇ, ਕਿੰਨੇ ਕਿਹਨਾਂ ਫੌਜ ਦੇ ਬੰਦੇ ਮਾਰੇ ਜਾਂਦੇ ਨੇ, ਇਹ ਸਾਰਾ ਕੁਛ ਜਿਹੜਾ ਚੱਲ ਰਿਹਾ, ਕਦੇ ਉਹਨਾਂ ਦੇ ਬਾਰੇ ਮੈਂ ਕਦੇ ਕਿਤੇ ਟੋਪੀ ਵਾਲਾ ਜਿਹੜਾ ਕੋਈ ਗੱਲ ਕਰਦਾ ਅਫਸਰ, ਤੇ ਉਹਦੇ ਲਈ ਤਾਂ ਉਹ ਗੱਲ ਨਾਂ ਨੀ ਦਿੱਤਾ ਜਾਂਦਾ, ਵੱਖਵਾਦ ਦਾ ਨਾਂ ਨੀ ਦਿੱਤਾ ਜਾਂਦਾ, ਸਿਰਫ ਤੇ ਸਿਰਫ ਸਿੱਖਾਂ ਲਈ ਕਿਉਂ ਦਿੱਤਾ ਜਾਂਦਾ। ਇਸ ਦੇਸ਼ ਨੂੰ ਚੁਣੌਤੀ ਦੇਣ ਵਾਲੀਆਂ ਹੋਰ ਬੜੇ ਸਟੇਟਾਂ ਦੇ ਵਿੱਚ ਲੜਾਈਆਂ ਚੱਲ ਰਹੀਆਂ ਨੇ। ਮਸਲਾ ਇਹ ਹੈ ਕਿ ਇਸ ਦੇਸ਼ ਤੇ ਸੱਤਾ ਦੇ ਬੈਠੇ ਲੋਕਾਂ ਨੇ ਸਿੱਖਾਂ ਦੇ ਲਈ ਜਿਹੜਾ ਕਿਹਨਾਂ ਨੈਰੇਟਿਵ ਸਿਰਜਿਆ, ਜਾਣ ਬੁੱਝ ਕੇ ਹੋਸ਼ੋਵਾਦ ਸਿਰਜਿਆ, ਉਹਦਾ ਆਉਣ ਵਾਲੇ ਸਮੇਂ 'ਚ ਇਹ ਕੀਤਾ ਪਾਉਣਗੇ। ਜੈਸੇ ਜਿਸ ਤਰ੍ਹਾਂ ਦਾ ਬੀਜੋਗੇ ਉਸ ਤਰ੍ਹਾਂ ਦਾ ਵੱਢੋਗੇ। ਮੈਨੂੰ ਇਸ ਗੱਲ ਦੇ ਵਿੱਚ ਸਹੇ ਦੀ ਨੀ ਪਹੇ ਦੀ ਹੈ, ਆਉਣ ਵਾਲੇ ਸਮੇਂ ਦੇ ਅੰਦਰ ਇਹ ਦੇਸ਼ ਦੇ ਲਈ ਕੀ ਹਾਲਾਤ ਬਣਨਗੇ, ਕਿ ਇਹ ਦੇਸ਼ ਦੀ ਆਜ਼ਾਦੀ ਕਰਾਉਣ ਵਾਲੇ ਲੋਕ ਜਿਹੜੇ ਆ, ਕੁਰਬਾਨੀ ਦੇਣ ਵਾਲੇ ਲੋਕ ਆ, ਖੰਡ ਵਾਲੇ ਲੋਕ ਆ, ਜਿਹਨੇ ਦੇਸ਼ ਦੀ ਸ਼ਾਨ ਨੂੰ ਉੱਚਾ ਚੁੱਕ ਰਹੇ ਆ, ਕਿ ਉਹਨਾਂ ਨੂੰ ਤੁਸੀਂ ਇਸ ਤਰ੍ਹਾਂ ਐਲੀਵੇਟ ਕਰੋਗੇ, ਇਸ ਤਰ੍ਹਾਂ ਉਹਨਾਂ ਨੂੰ ਦੋਸ਼ ਲਾਓਗੇ। ਉਹ ਗੱਲ ਇਹ ਹੈ, ਇਹ ਜਿਹੜੇ ਅੱਜ ਬੈਠੇ ਲੋਕ ਆ ਕਿਸੇ ਦੋ ਬੰਦਿਆਂ ਖਿਲਾਫ਼ ਕਾਰਵਾਈ ਕਰਨਗੇ, ਮੈਨੂੰ ਲੱਗਦਾ ਇਹ ਗੱਲ ਮਸਲੇ ਦਾ ਹੱਲ ਨਹੀਂ। ਮਸਲੇ ਦਾ ਹੱਲ ਹੈ ਸਿੱਖਾਂ ਦੇ ਪ੍ਰਤੀ ਨਜ਼ਰੀਆ ਬਦਲਿਆ ਜਾਵੇ, ਨਜ਼ਰੀਆ ਚੇਂਜ ਕੀਤਾ ਜਾਵੇ। ਮੈਂ ਬਿਲਕੁਲ ਗੁਰਚਰਨ ਸਿੰਘ ਗਰੇਵਾਲ ਜੀ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ, ਆਪਣਾ ਪੱਖ ਰੱਖਣ ਦੇ ਲਈ। ਜ਼ੋਰਦਾਰ ਸ਼ਬਦਾਂ ਦੇ ਵਿੱਚ ਇਸ ਪੂਰੀ ਘਟਨਾ ਦੀ ਨਿਖੇਧੀ ਹੋ ਰਹੀ ਹੈ, ਭਾਵੇਂ ਸਿਆਸੀ ਪਾਰਟੀਆਂ ਹੋਣ, ਭਾਵੇਂ ਪੰਥਕ ਧਿਰਾਂ ਹੋਣ, ਲਗਾਤਾਰ ਇਸ ਘਟਨਾ ਦੀ ਨਿਖੇਧੀ ਕੀਤੀ ਜਾ ਰਹੀ ਹੈ। ਸੰਦੇਸ਼ ਖਾਲੀ ਦੇ ਵਿੱਚ ਸਿੱਖ ਪੁਲਿਸ ਅਧਿਕਾਰੀ ਨੂੰ ਕਥਿਤ ਤੌਰ ਤੇ ਖਾਲਿਸਤਾਨ ਕਹਿਣ ਦਾ ਜੋ ਪੂਰਾ ਮਾਮਲਾ ਹੈ ਤੂਲ ਫੜਦਾ ਜਾ ਰਿਹਾ ਹੈ, ਤੇ ਸਿੱਖ ਜਥੇਬੰਦੀਆਂ ਦੇ ਵੱਲੋਂ ਵੀ ਹੁਣ ਕੋਲਕਾਤਾ ਦੇ ਭਾਜਪਾ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ। ਸਿੱਖ ਜਥੇਬੰਦੀਆਂ ਨੇ ਭਾਜਪਾ ਤੋਂ ਮਾਮਲੇ ਤੇ ਮਾਫੀ ਦੀ ਮੰਗ ਕੀਤੀ ਹੈ। ਸੰਦੇਸ਼ ਖਾਲੀ 'ਚ ਸਿੱਖ ਪੁਲਿਸ ਅਧਿਕਾਰੀ ਨੂੰ ਕਥਿਤ ਤੌਰ ਤੇ ਖਾਲਿਸਤਾਨੀ ਕਹੇ ਜਾਣ ਦਾ ਮਾਮਲਾ, ਤੇ ਹੁਣ ਮਾਮਲਾ ਤੂਲ ਫੜਦਾ ਹੋਇਆ ਭਾਜਪਾ ਤੋਂ ਮਾਮਲੇ ਤੇ ਮਾਫੀ ਦੀ ਮੰਗ ਕੀਤੀ ਜਾ ਰਹੀ ਹੈ। ਕੋਲਕਾਤਾ ਦੇ ਭਾਜਪਾ ਦਫ਼ਤਰਾਂ ਦੇ ਬਾਹਰ ਪ੍ਰਦਰਸ਼ਨ ਸ਼ੁਰੂ ਹੋ ਚੁੱਕਿਆ ਹੈ। ਸੋ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਤੁਸੀਂ ਇੱਕ ਪਾਸੇ ਪੂਰਾ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਵੀ ਵੇਖਿਆ ਤੇ ਦੂਜੇ ਪਾਸੇ ਪ੍ਰਦਰਸ਼ਨ ਦੀ ਤਸਵੀਰਾਂ ਵੀ ਵੇਖੋ। ਸੋ ਸੰਦੇਸ਼ ਖਾਲੀ ਦੇ ਵਿੱਚ ਲਗਾਤਾਰ ਮਹਿਲਾਵਾਂ ਨੇ ਜੋ ਮੋਰਚਾ ਖੋਲਿਆ ਹੋਇਆ ਹੈ ਉਹਨਾਂ ਨੂੰ ਸਮਰਥਨ ਦਿੰਦੇ ਆ, ਦੂਜੇ ਪਾਸੇ ਟੀਐਮਸੀ ਦੇ ਖਿਲਾਫ ਭਾਜਪਾ ਵੱਲੋਂ ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਤੇ ਇਸੇ ਪ੍ਰਦਰਸ਼ਨ ਦੇ ਦੌਰਾਨ ਆਈਪੀਐਸ ਜਸਪ੍ਰੀਤ ਸਿੰਘ ਪਹੁੰਚੇ ਸਨ ਗੱਲਬਾਤ ਦੇ ਲਈ, ਪਰ ਭਾਜਪਾ ਦੇ ਵੱਲੋਂ ਪ੍ਰਦਰਸ਼ਨ ਦੇ ਰਹੇ ਵਰਕਰਾਂ ਦੇ ਵੱਲੋਂ ਉਹਨਾਂ ਨੂੰ ਖਾਲਿਸਤਾਨੀ ਕਿਹਾ ਜਾਂਦਾ। ਤੇ ਪੂਰਾ ਮਸਲਾ ਬੇਹੱਦ ਸੰਜੀਦਾ ਤੇ ਗੰਭੀਰ ਹੈ, ਆਉਣ ਵਾਲੇ ਸਮੇਂ ਦੇ ਵਿੱਚ ਭਾਜਪਾ ਕੀ ਕੁਝ ਕਾਰਵਾਈ ਕਰਦੀ ਹੈ ਵੇਖਣਾ ਹੋਏਗਾ। ਇੱਕ ਬ੍ਰੇਕ ਲਈ ਰੁਕਦੇ ਆ, ਬ੍ਰੇਕ ਤੋਂ ਬਾਅਦ ਖਬਰਾਂ ਦਾ ਸਿਲਸਿਲਾ ਜਾਰੀ ਰਹੇਗਾ।